हाँ जी गाइस, सत श्री अकाल। अज आप तैयार शियार हो के एक लोकेशन ते आए हैं। लोकेशन बहुत जबरदस्त है। वैसे मैं पहला दिखाई है, वीरे नू लैके आए हैं इत्थे दिखाउण नू। एक लोकेशन आ मेन, इत्थे असीं आए हैं ड्रोन शॉट करन। लोकेशन बहुत वधिया आ, हुण इहनू सारा एक्सप्लोर करांगे विद ड्रोन। आस्ट्रेलिया दी नेचर किद्दां दी आ, चलो फिर तुसीं जुड़े रहो ते व्लॉग पूरा एंड तक देखियो। तो गाइस आप फाइनली पहुंच गए हैं इतने। सॉरी फॉर डिस्टर्बेंस, बट ये है जी सी क्लिफ ब्रिज। इतने काफ़ी लोग सैर वगैरह भी करना आते हैं तो व्यू इंजॉय करना आते हैं। बाकी वीरे उन्होंने लैके आए हैं जी इतने। वीरे इंजॉइंग? यस ब्रदर। हाँ, व्यू इंजॉय करने लिए इन्होंने दिता है कि सारे सी क्लिफ ब्रिज तो साइड तो जा वॉक कर सकते हैं। आप हवा तो थोड़ी जी माफी चाहना क्योंकि थोड़ी जी डिस्टर्बेंस सानू आऊगी। 10 out of 10 लोकेशन है जी ये। गाइस तुहानू मेन चीज दिखावा, गुड्डियां असीं नाल ही रखते हैं। गुड्डियां तो साढ़े दिल के कण कण विच वसदियां आ। सो गाइस आप इस लोकेशन से जेड़े करके चीज करके आए थे ना, वो तुसीं देख ही सकते हो। ड्रोन अपना हो गया रेडी। तो गाइस ड्रोन नू आपां लैके जाने आ उत्थे हुण बाहर, तो ड्रोन फुली चार्ज आ ते आप वधिया वधिया शॉट तुहानू दिखाउने आ। स्ट्रोंग विंड वॉर्निंग आ रही है अपने उत्ते ड्रोन ते, ते आपां इहनू लैंड करा दईए ते सेफ करना जरूरी है, है ना। पटाके ना भाई, हवा इन्नी ज़्यादा तेज है कि स्ट्रोंग विंड वॉर्निंग आ रही है। वो कहते जल्दी लैंड करा दो कि ना हो 1119 डॉलर सीधे समुद्र जान पानी। हवा बहुत ज़्यादा चलती है, इदू पहला बीमार हो जाइए तो असं वापस गड्डी दे विच आ गए हैं। पर गड्डी दे विचों ही ड्रोन उड़ाना। बाहर इन्नी की ज्यादा हवा है ना, मैं तो अंदर आ गया, उधर वीरा शूट कर रहा है रील अपनी। असि इत्थे आ गए हैं एक लोकेशन ते, किनू किनू सुपर कारां दे शकीन आ बंदे वो कमेंट करके जरूर दस्यो। आते देख ही सकते हैं सुपर कारा, एक तुहानू पता डिफरेंट वाइब दिंदियां आ। ते मेरे ड्रोन उड़ाउणा जिहड़े ये वाले घर है ना, वह चैक करो, ट्रिपल स्टोरी घर आ, बहुत वधिया लग रहे आ। ते चलते जी हुण कॉफी पीण, ते कॉफी पी के फिर देखते हैं की माहौल चल। अज का गेड़ा तो बस अज का गेड़ा ही दे रहे हैं आले दुआले, बस घूम रहे हैं। हाँ, जिथे मन करता उ रुक के ड्रोन शुरू कर लें। सो जे जिथे जिथे आप ड्रोन शूट ले तुम दिखावे, और ड्रोन शूट इदा विच विच अटैच करूंगा मैं। इतने इतने आप कॉफी पीने चक्कर पै गया। असी लभण आए थी इतने कॉफी, सोचा ही बह के इतने कॉफी पीने, बट गल बनी नहीं। वह कहते वुडन हैव अ कॉफी हियर। यार जिस हिसाब की ठंड आ, कॉफी तो चाहिए है ना। मस्ट तुम लाटे लाटे। हाँ तुम चाय लाटे। चाह पहाड़ी इलाके के ड्राइव करने का मजा है ना, वो तो क्या ही कहने। मेन गल ये है कि जिदा जिदा आप पहाड़ के उत्ते थले जाने उदा उदा ज़्यादा स्वाद आ रहा। तो तुम घर देख सकते हैं, टुटे घर भी आ, महंगे घर भी आ, सस्ते भी आ। जेडे आ घर आ सीधे आ वाले घर तो सीधे व्यू तो आ,
ਤੇ ਕਮੈਂਟ ਕਰਕੇ ਦੱਸਿਓ ਕਿਹਨੂੰ ਕਿਹਨੂੰ ਵਿਊ ਤੇ ਘਰ ਪਸੰਦ ਆ। ਮੈਨੂੰ ਤਾਂ ਗਾਇਜ਼ ਬਹੁਤ ਪਸੰਦ ਆ। ਇੱਧਰ ਦੇਖੋ ਆਹ ਵੀ ਘਰ ਵਧੀਆ ਆ, ਆਹ ਵਾਲਾ ਘਰ ਦੇਖੋ ਕਿਆ ਹੀ ਵਧੀਆ ਯਾਰ, ਡਿਫਰੈਂਟ ਹੈ ਨਾ, ਇੱਕਦਮ ਯੂਨੀਕ ਘਰ ਬਣਾਇਆ। ਲੱਗਦਾ ਹੋਊਗਾ ਡੱਬਾ ਬਟ ਪਿੱਛੋਂ ਵਿਊ ਕਿੰਨਾ ਵਧੀਆ ਇਹਨਾਂ ਨੇ, ਇਹਨਾਂ ਨੂੰ ਵਿਊ ਦਾ ਮੁੱਲ ਆ ਸਾਰਾ। ਤੇ ਵਿਊ ਜਿਹੜਾ ਸਾਨੂੰ ਵਿਊ ਵਿਊ ਕਹਿ ਰਹੇ ਆ ਉਹ ਹੈਗਾ ਜੀ ਗਾਇਜ਼ ਆਹ ਵਾਲਾ ਵਿਊ। ਇੱਥੇ ਆ ਕੇ ਤਾਂ ਮੇਰਾ ਅੱਧਾ ਸਟ੍ਰੈਸ ਉੱਡ ਗਿਆ। ਪਹਾੜੀ ਇਲਾਕੇ ਵਾਲਾ ਲੱਗਦਾ ਤਾਂ ਕੁਆਲਿਟੀ ਆ ਬਟ ਕੋਈ ਚੱਕਰ ਨੀ, ਅੰਦਰ ਜਾ ਕੇ ਆਪਾਂ ਦੇਖਦੇ ਆ। ਸੋ ਹੁਣ ਅਸੀਂ ਕੌਫੀਆਂ ਕਰ ਦਿੱਤੀਆਂ ਜੀ ਆਰਡਰ, ਤੇ ਨਾਲ ਕਰਦੇ ਆ ਖਾਣ ਨੂੰ ਕੁਛ ਆਰਡਰ। ਅਸੀਂ ਆਰਡਰ ਕੀਤਾ ਚਿਕਨ ਡੀਲਕਸ ਐਕਸਟਰਾ ਪੈਟੀ, ਫਿਰ ਇੱਕ ਗ੍ਰਿਲਡ ਚਿਕਨ, ਇਹ ਕ੍ਰਿਸਪੀ ਡੀਲਕਸ ਵਾਲੇ ਆ ਤੇ ਮੈਂ ਗ੍ਰਿਲਡ ਚਿਕਨ ਵਾਲੇ ਤੇ ਐਕਸਟਰਾ ਪੈਟੀ ਪਾ ਕੇ ਤੇ ਨਾਲ ਲਈਆਂ ਅਸੀਂ ਦੋ ਕੌਫੀਆਂ ਵੀਰਾ ਫੁੱਲ ਕਰੀਮ ਨਾਲ, ਮੈਂ ਚਾਏ ਸਕਿਮ ਮਿਲਕ ਨਾਲ। ਜਿਹੜਾ ਵੀ ਬੰਦਾ ਆਸਟ੍ਰੇਲੀਆ ਆ ਰਿਹਾ ਆ ਤਾਂ ਉਹ ਇਹ ਗੱਲ ਸੋਚ ਰਿਹਾ ਹੋਊਗਾ ਕਿ ਇੱਥੇ ਜੋਬ ਮਿਲੂਗੀ ਕਿ ਨਹੀਂ ਮਿਲੂਗੀ। ਹੁਣ ਮੈਂ ਤੁਹਾਨੂੰ ਜਸਟ ਛੋਟਾ ਜਿਹਾ ਇੱਕ ਐਗਜ਼ਾਮਪਲ ਦਿੰਦਾ ਹਾਂ, ਜੋਬਾਂ ਇੱਥੇ ਬਹੁਤ ਜ਼ਿਆਦਾ ਆ। ਜਿੱਥੇ ਵੀ ਅਸੀਂ ਜਾਂਦੇ ਹਾਂ ਨਾ ਉੱਥੇ ਜੋਬਾਂ ਲੱਗੀਆਂ ਆਏ ਹਾਂ। ਆ ਮੈਕਡੋਨਲਡ ਅਸੀਂ ਬੈਠੇ ਸੀ ਖਾਣ, ਅਤੇ ਇੱਥੇ ਵੀ ਉਹਨਾਂ ਨੇ ਕਿਹਾ ਆ ਕਮ ਐਂਡ ਜੁਆਇਨ ਅਵਰ ਟੀਮ। ਸੋ ਹਰ ਜਗ੍ਹਾ ਜੋਬਾਂ ਅਵੇਲੇਬਲ ਹੀ ਅਵੇਲੇਬਲ ਆ, ਫਿਕਰ ਨਾ ਕਰੋ। ਜੇ ਇੱਕ ਜਗ੍ਹਾ ਜੋਬ ਨਹੀਂ ਲੱਗੂਗੀ ਦੂਸਰੀ ਜਗ੍ਹਾ ਲੱਗ ਜੂਗੀ, ਫਿਕਰ ਨਾ ਕਰਿਓ। ਜੇ ਕਿਸੇ ਨੂੰ ਵੀ ਲੋੜ ਆ ਜੋਬ ਦੀ ਇੱਥੇ ਜਾਂ ਕੁਛ ਵੀ ਚਾਹੀਦੀ ਆ, ਤੁਸੀਂ ਇੰਸਟਾਗ੍ਰਾਮ 'ਤੇ ਮੈਸੇਜ ਕਰੋ। ਪ੍ਰੋਮਿਸ ਤਾਂ ਨਹੀਂ ਕਰਦੇ ਬਟ ਹੋਪਫੁਲੀ ਜੇ ਕਿਤੇ ਓਪਰਚੁਨਿਟੀ ਹੋਊਗੀ ਜਾਂ ਉੱਥੇ ਤੁਹਾਨੂੰ ਜੋਬ ਜ਼ਰੂਰ ਦਵਾਵਾਂਗੇ। ਸਾਡਾ ਫੂਡ ਆ ਗਿਆ ਯਾਰ ਗ੍ਰਿਲਡ ਚਿਕਨ ਬਰਗਰ। ਵੀਰਾ ਕਹਿੰਦਾ ਐਕਸਟਰਾ ਪੈਟੀ ਪਾਓ, ਅਤੇ ਐਕਸਟਰਾ ਪੈਟੀ ਪਾਈ ਆ, ਅਤੇ ਆਹ ਹੈਗਾ ਵੀਰੇ ਦਾ ਬਰਗਰ ਗ੍ਰਿਲ ਚਿਕਨ ਡੀਲਕਸ ਆ, ਅਤੇ ਨਾਲ ਕੌਫੀਆਂ ਦੋ ਆ, ਅਤੇ ਹੁਣ ਮੌਕਾ ਅਤੇ ਨਾਲ ਚਾਏ ਲਾਟੇ ਖਾਂਦੇ ਹਾਂ। ਭੁੱਖ ਬਹੁਤ ਲੱਗੀ ਆ। ਵੀਰੇ ਨੂੰ ਆਪਾਂ ਲਾਇਆ ਡਰਾਈਵ ਕਰਨ, ਅਤੇ ਯਾਰ ਆਪਦੀ ਗੱਡੀ ਦੇ ਵਿੱਚ ਇੱਦਾਂ ਪੈਸੈਂਜਰ ਸੀਟ 'ਤੇ ਬਹਿਣ ਦਾ ਜੋ ਸਵਾਦ ਆ ਨਾ, ਕਿਆ ਬਾਤ ਹੈ। ਅਤੇ ਇੱਧਰ ਵੀਰੇ ਹੁਣੀ ਕਰ ਰਹੇ ਡਰਾਈਵ, ਵੀਰੇ ਕਿੱਦਾਂ ਲੱਗ ਰਿਹਾ? ਉਹ ਵੀ ਹਾਈਵੇ 'ਤੇ ਡਰਾਈਵ ਕਰਨ ਨੂੰ ਮੋਟੀ ਰਹਿੰਦੇ ਲੱਗ ਰਿਹਾ ਯਾਰ, 110 ਦਾ ਜ਼ੋਨ ਆ ਪਰ ਖਿੱਚੋ ਲੰਬੇ ਟ੍ਰਿਪ ਕੱਢਿਆ ਕਰਨੇ ਆ, ਫਿਰ ਰਲ ਮਿਲ ਕੇ ਚੱਲਿਆ ਕਰਨਾ ਯਾਰ। ਬਸ ਮੈਂ ਥੋੜੀ ਪ੍ਰੈਕਟਿਸ ਕਰ ਲਾ ਦੋ ਚਾਰ ਵਾਰੀ, ਪੂਰਾ ਟ੍ਰੇਂਡ ਹੋ ਜਾਊਗਾ ਯਾਰ। ਝਾਕਾ ਵਾ ਥੋੜਾ ਜਿਹਾ ਲਾਈਨਾਂ ਦਾ ਪੰਗਾ, ਬਸ ਲਾਈਨਾਂ ਦਾ ਝਾਕਾ ਆ ਤੇ ਸਪੀਡ ਤੇ ਚੱਲਣਾ, ਹੋਰ ਸੇਮ ਚੱਕਰ ਹੋਰ ਸਭ ਕੁਝ ਸੇਮ। ਸੋ ਫਾਈਨਲੀ ਗਾਇਜ਼ ਆਪਾਂ ਪਹੁੰਚ ਗਏ ਹਾਂ ਘਰ। ਹੁਣ ਵਧੀਆ ਰਿਹਾ ਟ੍ਰਿਪ ਸਾਡਾ, ਜੇ ਹੋਪ ਤੁਹਾਨੂੰ ਇਹ ਵਲੋਗ ਵਧੀਆ ਲੱਗਿਆ ਹੋਊਗਾ। ਸਭ ਤੋਂ ਪਹਿਲਾਂ ਲੋਕੇਸ਼ਨਾਂ 'ਤੇ ਗਏ, ਡਰੋਨ ਸ਼ੋਟ ਲਏ, ਹੋਰ ਲੋਕੇਸ਼ਨਾਂ 'ਤੇ ਗਏ ਉੱਥੇ ਵੀ ਡਰੋਨ ਸ਼ੋਟ ਲਏ, ਫਿਰ ਇੱਕ ਸੁਪਰ ਕਾਰ ਦੇਖੀ, ਫਿਰ ਖਾਧਾ ਕੌਫੀ ਬਰਗਰ ਬੁਰਗਰ ਖਾਧੇ, ਖਾ ਪੀ ਕੇ ਹੁਣ ਸਿੱਧਾ ਘਰ ਆ ਗਏ ਹਾਂ। ਵੀਰੇ ਨੇ ਡਰਾਈਵ ਕੀਤੀ ਸੀ, ਆਹ ਤੁਸੀਂ ਦੇਖ ਸਕਦੇ ਹਾਂ ਵੀਰੇ ਹੁਣੀ ਪਾਰਕਿੰਗ ਲਾ ਰਹੇ ਆ। ਵਧੀਆ ਰਿਹਾ ਸਾਰਾ ਟ੍ਰਿਪ, ਵਧੀਆ ਸੀ। ਹੋਪ ਤੁਹਾਨੂੰ ਵਲੋਗ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਤਾਂ ਲਾਈਕ ਕਮੈਂਟ ਸ਼ੇਅਰ ਦੱਬ ਕੇ ਕਰਿਓ, ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਤਿ ਸ਼੍ਰੀ ਅਕਾਲ ਜੀ, ਮਿਲਦੇ ਹੁਣ ਤੁਹਾਨੂੰ ਅਗਲੇ ਵਲੋਗ ਦੇ ਵਿੱਚ।